ਟਿਕਟ ਹੈ ਆਪਣਾ ਲੈ ਲਓ गोली ਦੀ ਸਪੀਡ ਤੇ ਗੁਜ਼ਰ ਜਾਂਦੀ ਹੈ। टिकट कोई नहीं क्योंकि हम जो इतने ट्रेन खड़ी कोई नहीं होंगी, वरना सारे जो स्टेशन है ना टिकटा के नाल रैक भरे होंगे सन। और यह भी टिकट का जो है ना अलमारी कबर्ड यह जी है भी उही जी अंग्रेज ने बनाई सी, जरा लोगों का जरिया आमदरफ सी ना, वह रेलवे होंगे सी जी बच्चों की औरतों की बड़ी पसंदीदा सवारी होंगी सी। लेकिन हूँ वक्त के नाल नाल हर चीज़ बदल गई है, तो रेलवे का निज़ाम भी जरा जवाल पजीर हो गया। जहाँ पर टांगे वगैरह खड़े होते थे मुसाफरों के इंतज़ार में कि ट्रेन आएगी तो मुसाफर यहाँ से निकलेंगे, क्योंकि आप ये देख सकते हैं ना एमरजेंसी के लिए बाल्टियाँ, रेड कलर की बाल्टियाँ, दो लाइनों में बाल्टियाँ होती थी, एक दो तीन, तीन बाल्टियाँ यहाँ पानी वाली, एक दो तीन, तीन बाल्टी यहाँ रेत वाली। ताकि सर सफरुल्ला खान सन वजीर रेलवे दे ते उन्हां दा बड़ा असर, स्टेशन की जी जगह है ना वह भी कहा जाता है कि दी सी सरदार ईशर सिंह हुरां ने जिहड़े कि। अस्सलाम वालेकुम दोस्तों, मैं औरंगजेब बेग एक नई वीडियो नई कहानी के साथ आपकी खिदमत में हाज़िर। अभी मैं मौजूद हूँ साइयां वाला रेलवे स्टेशन जो कि वाक़ है डिस्ट्रिक्ट फैसलाबाद में, और ये जो लाइन है, ये जो रोड है, ये है पीछे सांगला हिल, उसके बाद सलार वाला, फिर ये साइयां वाला, इससे आगे चक झुमरा और फिर फैसलाबाद वाली साइड को ये लाइन जो है ना, ये राबता लाइन है जो फैसलाबाद को मिलाती है। अच्छा, ये स्टेशन आज इसके बारे में बताएँगे कि इस स्टेशन की हिस्ट्री क्या है। हिस्ट्री यह है कि इसकी ज़मीन एक सिख सरदार फैमिली ने दी थी 1947 की पार्टीशन से पहले, यानी कि अंग्रेज़ था उस वक्त, तो अंग्रेज़ को दी थी इस सिख फैमिली ने कि जी ये हमारे गांव साथ है तो यहाँ स्टेशन बना दे, ज़मीन हम देंगे। वो सिख फैमिली कौन थी उसके बारे से बताएंगे कि वो सिख फैमिली इस वक्त कहाँ है, उस वक्त किस को दी थी, जो पाकिस्तान के वज़ीरे रेलवे कौन थे जो मतलब उस वक्त मुसलमान थे, उनके बारे में बताएँगे। और आज ये स्टेशन किस हाल में है ये सारी डिटेल आपको बताते हैं, चैनल के साथ जुड़े रहिए, वीडियो सारी देखिएगा। तो चलें वीडियो शुरू करते हैं दोस्तों। साइयां वाला ज़िला फैसलाबाद का हिस्सा है और 1947 की पार्टीशन तो पहले सर सफरुल्ला खान सन वजीर रेलवे दे ते उन्हां दा बड़ा असर रसूख सी, ते जिहड़े इस इलाके दे लोग सन वो सर सफरुल्ला खान साई नूं मिलन गए, उन्होंने जाके रिक्वेस्ट की थी कि साडा इलाका साइयां वाला जरा उत्थे रेलवे स्टेशन कोई नहीं, और बहुत सारे पिंड ऐसे ने जेडे सफ़र करन तो बड़ी उन्होंने प्रॉब्लम आती है, क्योंकि दूर दराज तक कोई ट्रांसपोर्ट का इंतजाम नहीं, लिहाजा अगर इत्थे रेलवे स्टेशन बन जाए तो वो फिर सारे इलाके नूं बड़ा फायदा हो जाएगा। तो सर जफरुल्ला खान ने जेडे लोग अपने चल के उन्होंने को गए उन्होंने रिक्वेस्ट कबूल की और फौरी तौर पर स्टेशन की मंजूरी देती और यदि फिजिबिलिटी रिपोर्ट जी सारी तैयार करने का फौरी तौर पर अहकमात जारी कर दिए। यह जी इन्फॉर्मेशन तुम शेयर कर रहा वा ये जनाब रईस डस्का फैमिली के चश्म चिराग चौधरी बाबा नसरुल्ला खान साई साहब ने मेरे ना शेयर की है, तो मुताबिक उन्होंने कहा कि स्टेशन की जी जगह है ना वो भी कहा जाता है कि दी सी सरदार ईशर सिंह हुरां ने जेडे कि 10 मुरबे जमीन के मालक सन इस इलाके, उन्होंने बेटा कोई नहीं सी, उन्होंने बेटियां ही सन, लिहाजा उन्होंने कहा जी मेरी जगह पर तुम स्टेशन बना सकते हो। उस तो बाद फिर बहुत जल्द यह स्टेशन अप्रूव हो गया और यह स्टेशन बन गया। इतने हुण दोस्तों ट्रेन नहीं कोई खड़ी होंगी, पहले इतने ट्रेन खड़िया भी होंदियां सन, लेकिन हुण ट्रेन कोई नहीं खड़ी होंगी और जिहड़ी भी ट्रेन आती है गोली की स्पीड से गुजर जाती है। यह जनाब वही पुराने टैलीफोन सिस्टम जोड़े इतने पे ने, चार इतने सैट पे ने और ये चारों ही जरा तकरीबन काम समझो कर रहे हैं, और इतने जनाब सिस्टम जोड़ा ट्रेन का वो के जरा ना वो हम ट्रेन से रुकती कोई नहीं, लेकिन पूरा निज़ाम है दफ्तर है बड़ा खूबसूरत इन्होंने संभाल के रखे, पुरानी चीज़ों ने संभाल के रखे, खुशी होंगी जो देखिए ना कि जो चीज़ा पुरानी ने वो अच्छी हालत ने और उन्होंने देखभाल की जा रही है। खिड़की हैगी टिकट की, यह खोल के देते फिर टिकट दी जाती है, यह टिकट का जरा ना वो है ये अपना अलमारी, लेकिन हम इतने टिकट कोई नहीं, मेरा ख्याल है कि नहीं टिकट कोई नहीं,
ਕਿਉਂਕਿ ਹੁਣ ਜਿਹੜਾ ਨਾ ਇੱਥੇ ਟ੍ਰੇਨ ਖੜੀ ਕੋਈ ਨਹੀਂ ਹੁੰਦੀ, ਵਰਨਾ ਸਾਰੇ ਜਿਹੜੇ ਸਟੇਸ਼ਨ ਹੈ ਨਾ ਇਹ ਟਿਕਟਾਂ ਦੇ ਨਾਲ ਰੈਕ ਭਰੇ ਹੁੰਦੇ ਸਨ। ਔਰ ਇਹ ਵੀ ਟਿਕਟ ਦਾ ਜਿਹੜਾ ਹੈਗਾ ਨਾ ਅਲਮਾਰੀ ਕਬਰ, ਇਹ ਜਿਹੜੀ ਹੈਗੀ ਇਹ ਵੀ ਉਹੀ ਜਿਹੜੀ ਅੰਗਰੇਜ਼ ਨੇ ਬਣਾਈ ਸੀ 1947 ਦੀ ਪਾਰਟੀਸ਼ਨ ਤੋਂ ਪਹਿਲੇ ਜਦੋਂ ਇਹ ਸਟੇਸ਼ਨ ਦੀ ਤਾਮੀਰ ਕੀਤੀ ਗਈ ਸੀ। ਅਤੇ ਇਹ ਖਿੜਕੀ ਖੁੱਲ੍ਹੀ ਹੈ, ਇਹ ਵੀ ਟਿਕਟ ਘਰ, ਇੱਕ ਜਦੋਂ ਜ਼ਿਆਦਾ ਰਸ਼ ਹੋ ਜਾਵੇ ਦੋ ਟਿਕਟ ਘਰ, ਅਤੇ ਇਹ ਜਨਾਬ ਇਹਦੇ ਬੈਂਚਸ ਨੇ, ਠੀਕ ਹੈ ਨਾ। ਇਹ ਮੇਰੇ ਨਾਲ ਪੁਰਾਣੇ ਲੱਗੇ ਨੇ ਬਟਨ, ਹੈ ਨਾ। ਵਾਹ ਜੀ ਵਾਹ, ਦੇਖੋ ਜੀ ਅੱਛੀ ਗੱਲ ਇਹ ਵੀ ਕਿ ਅੱਛੀ ਹਾਲਤ 'ਚ ਨੇ ਬਹੁਤ, ਕਿ ਇੱਥੇ ਟ੍ਰੇਨ ਖੜੀ ਨਹੀਂ ਹੁੰਦੀ, ਲੇਕਿਨ ਇਹ ਬਟਨ ਔਰ ਇਹ ਸਾਰਾ ਕੁਛ ਪੁਰਾਣਾ ਹੈਗਾ। ਜਦਕਿ ਇਹ ਕੀ ਹੈਗਾ ਜੀ, ਇਹ ਜਿਹੜੇ ਨੇ ਇਹ ਟ੍ਰੇਨ ਦੇ ਸਿਸਟਮ ਇੱਕ ਮਤਲਬ ਹੈ ਇੰਜਨ ਦਾ ਇਹਦਾ ਜੀ। ਅੱਛਾ ਸਿਗਨਲ ਦਾ ਹੋ ਗਿਆ। ਅੱਛਾ ਅਤੇ ਇਹ ਜਨਾਬ ਉਹ ਜਿਹੜਾ ਪਰਚੀ ਲਾਈਨ ਕਲੀਅਰ ਬਣਾਉਣ ਵਾਸਤੇ ਦਾਇਰਾ ਬਣਿਆ, ਠੀਕ ਹੋ ਗਿਆ, ਜ਼ਬਰਦਸਤ ਹੋ ਗਿਆ। ਇਹ ਜੀ ਸਾਰਾ ਨਿਜ਼ਾਮ ਉਹੀ ਜਿਹੜਾ ਅੰਗਰੇਜ਼ ਨੇ ਬਣਾਇਆ ਸੀ, ਅੱਜ ਵੀ ਮੌਜੂਦ ਹੈ ਔਰ ਅੱਜ ਵੀ ਇਹ ਕੰਮ ਕਰ ਰਿਹਾ ਆਪਣਾ ਜਿਸ ਤਰ੍ਹਾਂ ਦਾ ਇਹਨੂੰ ਕਰਨਾ ਚਾਹੀਦਾ। ਸਿਗਨਲ ਨੇ ਸਾਰਾ ਕੁਛ, ਸਟੇਸ਼ਨ ਸਾਈਆਂ ਵਾਲਾ ਜ਼ਿਲ੍ਹਾ ਫੈਸਲਾਬਾਦ। ਇਹ ਜੀ ਆਪਣਾ ਇਸ ਵਕਤ ਅਸੀਂ ਖੜ੍ਹੇ ਹਾਂ ਸਾਈਆਂ ਵਾਲੇ ਰੇਲਵੇ ਸਟੇਸ਼ਨ ਦੇ ਉੱਤੇ। ਇਹ ਹੁਣ ਜਿਹੜਾ ਵੇ ਨਾ ਰੇਲਵੇ ਸਟੇਸ਼ਨ, ਇਹ ਬਿਲਕੁਲ ਬੇਆਬਾਦ ਹੀ ਸਮਝੋ। ਇਹ ਜਿਹੜੇ ਇੱਥੇ ਅਮਲਾ ਰਹਿੰਦਾ ਜਾਂ ਰੇਲਵੇ ਲਾਈਨ ਜਿਹੜੀ ਬਣੀਆਂ ਨੇ ਦੋ, ਇਹ ਸਿਰਫ ਨਾਨ ਸਟਾਪਾਂ ਨੂੰ ਚਲਾਉਣ ਆਉਣ ਵਾਸਤੇ ਓਪਰੇਸ਼ਨਲ ਜਿਹੜਾ ਨੇ ਰੇਲਵੇ ਸਟੇਸ਼ਨ। ਅਤੇ ਅੱਜ ਤੋਂ 20-25-30 ਸਾਲ ਪਹਿਲਾਂ ਇੱਥੇ ਇੰਨੀ ਕੁ ਰੌਣਕ ਹੁੰਦੀ ਸੀ, ਉਦੋਂ ਦੂਜੀ ਟਰਾਂਸਪੋਰਟ ਹੁੰਦੀ ਕੋਈ ਨਹੀਂ ਸੀ ਪ੍ਰਾਈਵੇਟ ਲੋਕਾਂ ਦੀ, ਨਾ ਇੰਨੀਆਂ ਬੱਸਾਂ ਅਤੇ ਨਾ ਵੈਗਨਾਂ ਨਾ ਟੋਟੇ ਚੱਲਦੇ ਹੁੰਦੇ ਹਨ। ਅਤੇ ਜਿਹੜਾ ਲੋਕਾਂ ਦਾ ਜ਼ਰੀਆ ਆਮਦਰਫ ਸੀ ਨਾ ਉਹ ਰੇਲਵੇ ਹੁੰਦਾ ਸੀ, ਜਿਹੜੀ ਬੱਚਿਆਂ ਦੀ ਅਤੇ ਔਰਤਾਂ ਦੀ ਬੜੀ ਪਸੰਦੀਦਾ ਸਵਾਰੀ ਹੁੰਦੀ ਸੀ। ਲੇਕਿਨ ਹੁਣ ਵਕਤ ਦੇ ਨਾਲ ਨਾਲ ਹਰ ਚੀਜ਼ ਬਦਲ ਗਈ ਹੈ ਅਤੇ ਰੇਲਵੇ ਦਾ ਨਿਜ਼ਾਮ ਵੀ ਜਿਹੜਾ ਨਾ ਜ਼ਵਾਲ ਪਜ਼ੀਰ ਹੋ ਗਿਆ। ਅੱਛਾ ਤੁਸੀਂ ਇੱਥੋਂ ਸਾਈਆਂ ਵਾਲੇ ਦੀ ਹੋ? ਮੈਂ 144 ਚੱਕ ਆ, ਠੀਕ ਹੈ। ਤੇ ਥੋੜਾ ਜਿਹਾ ਦੱਸੋ ਸਾਈਆਂ ਵਾਲੇ ਤੋਂ ਕਿਹੜੇ ਕਿਹੜੇ ਇੰਜਨ ਤੂੰ ਵੇਖਿਆ ਚੱਲਦਾ ਕਿਸੇ ਦੌਰ ਦਾ? ਕਾਲੇ ਜਿਹੜੇ ਬੰਨ ਵਾਲੇ ਵੇਖੇ ਨੇ ਮੈਂ, ਠੀਕ ਹੈ। ਮੇਰੀ 70 ਸਾਲ ਉਮਰ ਹੈ, ਮਾਸ਼ਾਅੱਲਾ 70 ਸਾਲਾਂ 'ਚ ਥੋੜ੍ਹੀ ਜਿਹੀ ਘੱਟ ਗਈ, 53 ਦੀ ਪਲਾਸ਼ ਹੈ ਮੇਰੀ, ਠੀਕ ਹੈ। ਹਾਂਜੀ, ਅਤੇ ਮੈਂ ਜਨਾਬ ਕਾਲੇ ਇੰਜਨ ਵੀ ਵੇਖੇ ਨੇ, ਫਿਰ ਜਦੋਂ ਅਮਰੀਕਾ ਦੇ ਆਏ ਨੇ ਨਾ ਇਹ ਮਤਲਬ ਅਮਰੀਕਾ ਨੇ ਦਿੱਤੇ ਨੇ ਉਹ ਵੀ ਵੇਖੇ ਨੇ, ਉਦੋਂ ਦਾ ਵਿਹਲਾ ਪਿਆ ਸਭ ਕੁਝ ਮੌਜਾ ਹੀ ਮੌਜਾ ਨੇ। ਤੇ ਹੁਣ ਤੇ ਚਾਚਾ ਗੱਡੀ ਕੋਈ ਨਹੀਂ ਖਲੋਂਦੀ ਕਦੀ ਆਇਆ ਦਿਲ 'ਚ? ਆ ਗੱਡੀ ਇੱਥੇ ਖਲੋਣੀ ਵੀ ਕੋਈ ਨਹੀਂ, ਕਿਉਂ ਖਲੋਂਦੀਆਂ ਹੀ ਨਹੀਂ, ਮਤਲਬ ਹੈਗਾ ਜਾਂਦੀਆਂ ਨੇ ਵੱਡੀਆਂ ਸਟੇਸ਼ਨਾਂ ਦੇ ਵੀ ਜਾਂਦੀਆਂ ਨੇ, ਇਹ ਤੇ ਖਲੋਂਦੀ ਕੋਈ ਗੱਡੀ। ਲੈ ਜੀ ਦੋਸਤੋ, ਇਹ ਸਾਈਆਂ ਵਾਲਾ ਰੇਲਵੇ ਸਟੇਸ਼ਨ ਕੀ ਬੜੀ ਖੂਬਸੂਰਤ ਸਾਦਾ ਸੀ ਇਮਾਰਤ, ਔਰ ਵਹਾਂ ਪਰ ਇਹ ਟਿਕਟ ਘਰ ਜਹਾਂ ਸੇ ਟਿਕਟੇ ਲੀ ਜਾਤੀ ਥੀ ਵਜ਼ੀਰਾਬਾਦ ਕੇ ਲੀਏ, ਫੈਸਲਾਬਾਦ ਕੇ ਲੀਏ, ਔਰ ਫਿਰ ਆਗੇ ਜਹਾਂ ਵੀ ਮੁਸਾਫਰੋਂ ਨੇ ਜਾਣਾ ਹੋਤਾ ਥਾ, ਕਿਉਂਕਿ ਇਹ ਇੱਕ ਬ੍ਰਾਂਚ ਲਾਈਨ ਹੈ ਜੋ ਫੈਸਲਾਬਾਦ ਔਰ ਵਜ਼ੀਰਾਬਾਦ ਸਾਂਗਲਾ ਹਿਲ ਬਰਾਸਤਾ, ਇਹ ਕਾਫੀ ਸਟੇਸ਼ਨਸ ਹੈ ਇਸ ਜੋ ਟਰੈਕ ਹੈ। ਤੋ ਆਜ ਇਹ ਜੋ ਦੇਖੇ ਕਿ ਇਸਕੀ ਹਾਲਤ ਬਹੁਤ ਅੱਛੀ ਹੈ, ਟ੍ਰੇਨ ਇੱਕ ਵੀ ਨਹੀਂ ਯਹਾਂ ਪੇ ਖੜੀ ਹੋਤੀ, ਜੋ ਲੋਕ ਹੈ ਵੋ ਆਪਣੀ ਟਰਾਂਸਪੋਰਟ ਖੁਦ ਇਸਤੇਮਾਲ ਕਰਦੇ ਹੈ, ਜੋ ਮੋਟਰਸਾਈਕਲ ਕਾਰ ਔਰ ਜੋ ਕੁਛ ਵੀ ਹੈ ਯਹਾਂ ਟ੍ਰੇਨ ਗੁਜ਼ਰਤੀ ਹੈ, ਲੇਕਿਨ ਗੋਲੀ ਕੀ ਸਪੀਡ ਸੇ ਨਿਕਲ ਜਾਤੀ ਹੈ। ਤਾਂ ਵੇਖ ਲਓ ਹਾਂਜੀ ਹੁਣ ਕੀ ਹਾਲ ਹੈ ਇੱਥੇ, ਇਹ ਉਹ ਪੁਰਾਣੇ ਜ਼ਮਾਨੇ ਦੇ ਬੈਂਚ ਅਜੇ ਵੀ ਹੈ ਨੇ ਜਿੱਥੇ ਸਾਡੇ ਬਜ਼ੁਰਗ ਮਾਵਾਂ ਭੈਣਾਂ ਬੱਚੇ ਬੱਚੀਆਂ ਬਹਿੰਦੇ ਹੁੰਦੇ ਹਨ ਅਤੇ ਟ੍ਰੇਨ ਦਾ ਇੰਤਜ਼ਾਰ ਕਰਦੇ ਹੁੰਦੇ ਹਨ। ਇਹ ਵੇਖੋ ਇਹ ਅੱਜ ਵੀ ਬੈਂਚ ਉਸੇ ਤਰ੍ਹਾਂ ਹੀ ਨੇ, ਉਸੇ ਜ਼ਮਾਨੇ ਦੇ ਬਣੇ ਨੇ, ਲੇਕਿਨ ਉਹ ਸਵਾਰੀਆਂ ਕੋਈ ਨਹੀਂ, ਉਹ ਲੋਕ ਹੈ ਨਹੀਂ ਜਿਹੜੇ ਜਿਹੜੇ ਲੋਕ ਇੱਥੇ ਬਹਿ ਗਏ ਨੇ। ਅਤੇ ਇਹ ਬਾਕੀ ਜਿਹੜਾ ਨਾ ਸਟੇਸ਼ਨ ਦੀ ਮਜਬੂਰੀ ਤੌਰ 'ਤੇ ਚਲੋ ਬਿਲਡਿੰਗ ਤਾਂ ਸਹੀ ਲੱਗਦੀ ਹੈ ਬਈ, ਲੇਕਿਨ ਇਹ ਬਿਲਡਿੰਗਾਂ ਮੁਸਾਫਰਾਂ ਨਾਲ ਅਤੇ ਟ੍ਰੇਨਾਂ ਨਾਲ ਹੀ ਸੋਹਣੀਆਂ ਲੱਗਦੀਆਂ ਨੇ। ਅਤੇ ਇਹ ਵੇਖੋ ਲਿਖਿਆ ਇਹਨੇ ਸਾਰੇ ਰਜਿਸਟਰ ਸ਼ਿਕਾਇਤ ਸਟੇਸ਼ਨ ਮਾਸਟਰ ਪਾਸ ਹੈ, ਇਹ ਕੁਝ ਚੀਜ਼ਾਂ ਲਿਖੀਆਂ ਨੇ, ਟਿਕਟ ਘਰ ਆਨੇ ਸੇ ਇੱਕ ਘੰਟਾ ਪਹਿਲੇ ਖੁੱਲ੍ਹਦਾ, ਗਾੜੀ ਆਤੇ ਬੰਦ ਹੋ ਜਾਤਾ ਹੈ, ਇਹ ਉਹ ਬੁਕਿੰਗ ਆਫਿਸ ਹੈ, ਕਤਾਰ ਮੇਂ ਟਿਕਟ ਬਣਾਏ, ਤੋ ਇਹ ਸਭ ਕੁਛ ਲਿਖਾ ਹੋਇਆ। ਇਹ ਜਨਾਬ ਆ ਗਿਆ ਇਸਕਾ ਬਾਹਰ ਵਾਲਾ ਏਰੀਆ, ਜਹਾਂ ਪਰ ਟਾਂਗੇ ਵਗੈਰਾ ਖੜ੍ਹੇ ਹੋਤੇ ਥੇ ਮੁਸਾਫਰੋਂ ਕੇ ਇੰਤਜ਼ਾਰ ਮੇਂ ਕਿ ਟ੍ਰੇਨ ਆਏਗੀ ਤੋ ਮੁਸਾਫਰ ਯਹਾਂ ਸੇ ਨਿਕਲੇਂਗੇ, ਕਿਉਂਕਿ ਆਪ ਇਹ ਦੇਖ ਸਕਤੇ ਹੈ ਨਾ ਯੇ ਇਸਕੀ ਇਮਾਰਤ, ਇਹ ਉਸਕੇ ਉੱਪਰ ਆਜ ਵੀ ਲਿਖਾ ਹੋਇਆ ਜੀ ਸਾਈਆਂ ਵਾਲਾ ਇੰਗਲਿਸ਼ ਔਰ ਉਰਦੂ ਮੇਂ, ਕਿਸੀ ਦੌਰ ਮੇਂ ਹਿੰਦੀ ਮੇਂ ਵੀ ਲਿਖਾ ਹੋਤਾ ਥਾ, ਲੇਕਿਨ ਆਪ ਜੋ ਹੈ ਨਾ ਵੋ ਸਿਰਫ ਉਰਦੂ ਹਿੰਦੀ ਮੇਂ, ਔਰ ਯੇ ਇਸਕੀ ਮੇਨ ਇਮਾਰਤ, ਯਹਾਂ ਵੋ ਇਸਕਾ ਪਲੇਟਫਾਰਮ, ਇਸ ਸਾਈਡ ਪੇ ਸਾਂਗਲਾ ਹਿਲ ਸਲਾਰ ਵਾਲਾ ਯੇ ਬਿਲਡਿੰਗ ਟਿਕਟ ਘਰ, ਔਰ ਇਸ ਸਾਈਡ ਪੇ ਚੱਕ ਜੁਮਰਾ ਫੈਸਲਾਬਾਦ ਵਾਲੀ ਸਾਈਡ, ਠੀਕ ਹੈ ਜੀ। ਇਹ ਯਹਾਂ ਪਰ ਵਹੀ ਈਂਟੇ ਲੱਗੀ ਹੋਈਆਂ ਜੀ ਉਸੀ ਦੌਰ ਕੀ ਪੁਰਾਣੀ, ਔਰ ਯਹਾਂ ਸੇ ਮੁਸਾਫਰ ਅੰਦਰ ਆ ਕੇ, ਯੇ ਇਸਕਾ ਮੁਸਾਫਰਖਾਨਾ ਔਰ ਖੂਬਸੂਰਤ ਉੱਚੀ ਇਮਾਰਤ, ਟਿਕਟ ਘਰ, ਯਹਾਂ ਸੇ ਟਿਕਟ ਲੀ, ਔਰ ਇਹ ਜਨਾਬ ਯਹਾਂ ਪਰ ਆ ਗਏ, ਇਹ ਪਲੇਟਫਾਰਮ ਇਹਦਾ ਇਸਕੇ ਦਫਾਤਰ ਹੈ,
स्टेशन मास्टर का कमरा और जो कुछ इससे मलहका दफ्तर होते हैं ये उनका एरिया है, वो लिखा हुआ है जी दफ्तर स्टेशन मास्टर उर्दू में। और ये एरिया यहाँ पर हुआ करती थी एमरजेंसी के लिए बाल्टियाँ, रेड कलर की बाल्टियाँ, दो लाइनों में बाल्टियाँ होती थी, एक दो तीन, तीन बाल्टियाँ यहाँ पानी वाली, एक दो तीन, तीन बाल्टी यहाँ रेत वाली, ताकि जो आग बुझानी है उस पे जो है ना वो मददगार साबित हो सके। और ये पुराना बेंच, इसके साथ साथ ये वो पुरानी कुछ चीज़ें पड़ी हैं, कुछ ट्रैक हैं, ये इसके जो लकड़ी के इसकी जो जिसके ऊपर लाइन होती है फटे, और ये कुछ इन्होंने ट्रैक चेंज किया है वक्तन फक्तन, ये उसकी बाकियात मौजूद हैं। ऐ जनाब इतने रेलवे के जो क्वार्टर हैं टुट फुट का शिकार, जिथे कभी इस रेलवे स्टेशन का अमला स्टेशन मास्टर या जो दूसरे सन स्टाफ रहा सी, अज बिल्कुल तबाह बर्बाद हो चुके ने। मैं क्या इन्ना क खलके ते इन्नी क इन्ना क मुलो के थो चढ़ता है सुबह 81 ते साइया वाला तो मुलाजम दोधी स्टूडेंट प्राइवेट मुलाजम सब इतने सफर कर दे, फिर वापसी कोई वजीराबाद ते 2 बजे आ रहा, कोई 4 बजे फिर 81 ते आ रहा। दोले केड़े केड़े पिंड ने वैसे? ए जी 153 डस्का, 153 परोकी, 145 चक, 133 कमालपुर, 136 पकड़े वाली, 158 बूढ़े वाली, 293 नहरा लोटा चक। लो टाइम ना टिकट टाइम ना ले लो। नहीं जिनी ताड़ी जिंदगी अल्लाह ताला ताड़ी इथों ते ही हो तुसी? ओ नहरा लोटा चक दे। अच्छा चाचा इथे ट्रेना जदों खलोंदियां हन सफर कीता है तुसी? ਜਦੋਂ ਹੁਣ ਤੇ ਕੋਈ ਨਹੀਂ ਖਲੋਂਦੀ ਨਾ ਇਹ ਸਟੇਸ਼ਨ ਤੇ, ਇਹ ਬੜੀ ਰੌਣਕ ਹੁੰਦੀ ਸੀ। ਹੁੰਦੀ ਵੀ ਹੁਣ ਤੇ ਲੋਕਾਂ ਆਪਣੇ ਮੋਟਰਸਾਈਕਲਾਂ ਦੇ ਪੁੱਤ ਆਪਣੇ ਘਰ ਘਰ ਸਵਾਰੀ ਹੈ, ਘਰ ਦੀ ਸਵਾਰੀ, ਹੁਣ ਕੋਈ ਕੋਈ ਜਿਹੜੇ ਕਾਰਾਂ ਆਪਣੀਆਂ ਉਹ ਚੜ੍ਹ ਲਾ। ਆਹੋ ਉਂਝ ਕੀਤਾ ਇੱਥੋਂ ਸਫ਼ਰ ਚੜ੍ਹਿਓ ਤੁਸੀਂ? ਚੜ੍ਹਿਆ ਸਾਂ ਇੱਕ ਵਾਰੀ। ਕਿੱਥੇ ਗਏ ਸੋ? ਇੱਥੋਂ ਮੈਂ ਫੈਸਲਾਬਾਦ ਗਿਆ ਸਾਂ, ਉਹਨੂੰ ਮੈਂ ਰੁਪਈਆ ਫੜਾਏ ਟੀਟੀ ਨੂੰ। ਕਿੰਨੇ? ਚੇਤਾ ਭੁੱਲ ਗਿਆ। ਰੁਪਈਆ ਠਿਆਣੀ ਹੋਣੀ ਉਦੋਂ ਕਿੰਨੇ ਕੋਨੇ? ਆਹੋ ਉਦੋਂ ਥੋੜ੍ਹਾ ਆਹ ਥੋੜ੍ਹਾ ਹੀ ਕਿਰਾਇਆ ਸੀ। ਉਹ ਮੈਨੂੰ 100 ਫੜਾ, ਮੈਨੂੰ ਬਕਾਇਆ ਨਾ ਦੇਵੇ। ਅੱਛਾ ਮੈਂ ਬਕਾਇਆ ਦੇਵਾਂਗਾ ਤੇ ਮੈਂ ਗੱਡੀ ਤੇ ਚੜ੍ਹਨਾ ਨਹੀਂ, ਤੇ ਮੈਂ ਚੜ੍ਹਨਾ ਹੀ ਨਹੀਂ। ਉਹ ਲੈ ਬਾਬਾ ਤੇਰੀ ਗੱਡੀ ਲੰਘ ਜਾਣੀ ਆ। ਉਹ ਸਲਾਹ ਨਹੀਂ ਕਿ ਡਰ ਜਾਏਗਾ ਬਾਬਾ, ਆਖੇਗਾ ਚੱਲ ਠੀਕ ਹੈ ਨਾ ਦੇ ਮੈਂ ਚੱਲਾਂ, ਲੇਕਿਨ ਬਾਬੇ ਆ ਗਿਆ ਕਿ ਪੈਸੇ ਪਹਿਲਾਂ। ਮੈਂ ਪੈਸੇ ਲੈ ਕੇ ਜਾਣਾ ਨਹੀਂ ਤੇ ਉਦਾਂ ਨਹੀਂ ਜਾਵਾਂਗਾ। ਠੀਕ ਹੋ ਗਿਆ, ਚੰਡੀ ਨਾਲ ਦੱਸੇਗਾ ਵੀ ਫਲਾਣੀ ਲੈਣ ਤੇ ਆਵੇ। ਹਾਂ ਉਹ ਆਉਣੀ ਸ਼ੁਰੂ ਹੋ ਗਈ ਟ੍ਰੇਨ, ਲੇਕਿਨ ਖਲੋਣੀ ਕੋਈ ਨਹੀਂ ਚਾਚੇ ਇੱਥੇ, ਖਲੋਣੀ ਕੋਈ ਨਹੀਂ ਉਹਨੇ ਤੇ। ਜਨਾਬ ਉਹੀ ਪਲੈਟਫਾਰਮ ਉੱਤੇ ਇੱਟਾਂ ਲੱਗੀਆਂ ਅਤੇ ਜਿੱਥੇ 1947 ਵੇਲੇ ਹਿੰਦੂ ਸਿੱਖਾਂ ਦੀਆਂ ਵੀ ਯਾਦਾਂ ਨੇ, ਕਿਉਂਕਿ ਇਹਦੇ ਚਾਰ ਛੁਰੇ ਬਹੁਤ ਸਾਰੇ ਪਿੰਡ ਸਨ ਜਿਹਦੇ ਬੜੇ ਬੜੇ ਅਮੀਰ ਸਿੱਖ ਆਬਾਦ ਸਨ, ਹਿੰਦੂ ਵੀ ਹੈਗੇ ਸਨ, ਲੇਕਿਨ ਇਹ ਕਿਉਂਕਿ ਜ਼ਰਾਈ ਇਲਾਕਾ ਹੈ ਅਤੇ ਲਿਹਾਜ਼ਾ ਸਿੱਖ ਜ਼ਿਮੀਦਾਰ ਸਨ, ਅਤੇ ਉਹਨਾਂ ਦੀ ਜਿਹੜੀ ਨਾ ਬੜੀ ਤਾਦਾਦ ਇਸ ਸਟੇਸ਼ਨ 'ਤੇ ਜਿਹੜੇ ਆਲ ਚਾਰੋਂ ਤਰਫ ਜਿਹੜੇ ਘਰ ਨੇ ਜਾਂ ਜਿਹੜੇ ਪਿੰਡ ਨੇ ਉੱਥੇ ਆਬਾਦ ਸੀ।